सीजन चल रहा है तो ਆਪਾਂ हर घर ਦੇ ਵਿੱਚ यूज़ कर रहे हैं रूम हीटर। तो बहुत सारे घरों ਦੇ ਵਿੱਚ कंप्लेंट आ जाती है कि रूम हीटर खराब हो रहे हैं। तो ये भी एक खराब रूम हीटर आप लैके आंदा। तो अज आप इनू रिपेयर करांगे तो तुहानूं दसांगे कि इनू रिपेयर किवें करदे ने, ਇਹਦੇ ਵਿੱਚ ਕੀ ਫਾਲਟ ਪੈ ਸਕਦੇ ਨੇ ਤੇ ਉਹ ਫਾਲਟ ਕਿੱਥੇ ਹੁੰਦੇ ਆ ਤੇ ਕਿਵੇਂ ਆਪਾਂ ਉਹਨਾਂ ਨੂੰ ਠੀਕ ਕਰ ਸਕਦੇ ਹਾਂ। ਅੱਜ ਸਾਰੀ ਜਾਣਕਾਰੀ ਅਸੀਂ ਤੁਹਾਡੇ ਨਾਲ ਇਹ ਸ਼ੇਅਰ ਕਰਾਂਗੇ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਇਸ ਵੀਡੀਓ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਨਾ। ਤਾਂ ਆਓ ਆਪਾਂ ਇਹਨੂੰ ਖੋਲਦੇ ਹਾਂ ਤੇ ਚੈੱਕ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਆਪਾਂ ਇਹਨੂੰ ਸੀਰੀਜ਼ ਪਲੱਗ ਦੇ ਵਿੱਚ ਲਾ ਕੇ ਇੱਕ ਵਾਰੀ ਜ਼ਰੂਰ ਚੈੱਕ ਕਰਾਂਗੇ ਕਿ ਕੀ ਰਿਐਕਟ ਕਰਦਾ ਗਾ। ਤਾਂ ਸੀਰੀਜ਼ ਪਲੱਗ ਦੇ ਵਿੱਚ ਲਾਉਣ ਦੇ ਸਾਰ ਹੀ ਇਹ ਬਹੁਤ ਹੀ ਜ਼ਿਆਦਾ ਗਲੋ ਕਰ ਰਿਹਾ ਹੈ ਬਲਬ। ਤਾਂ ਇਹਦਾ ਮਤਲਬ ਇਹ ਹੈ ਕਿ ਅੰਦਰੋਂ ਸ਼ਾਰਟ ਹੋ ਚੁੱਕਿਆ ਹੈ ਇਹ, ਠੀਕ ਹੈ। ਤਾਂ ਇਸ ਲਈ ਆਪਾਂ ਕੀ ਕਰਾਂਗੇ, ਤਾਂ ਆਪਾਂ ਸਭ ਤੋਂ ਪਹਿਲਾਂ ਇਹਨੂੰ ਓਪਨ ਕਰਾਂਗੇ। सप्लाई जो दे दी गई है, तो हुण जे आपां जो स्विचेस ऑन करांगे तो स्विचेस आपां ऑन कर दिते हैं। पर जो मैनूं लग रहा है कि इहदा हीट देना स्टार्ट हो चुका है, इहदा जो स्प्रिंग है, पर इहदा जो वो वाला फैन है वो हले तक नहीं चलिया। हीट तुसीं देख सकते हो कि हीटर ऑन हो चुका है बट जो फैन है वो नहीं चलिया है। तो आपां फैन नूं चैक करांगे, इहनूं बंद करके ਆਪਾਂ फैन ਨੂੰ चैक करते हैं। अपन फैन खुला है, तो वाइब वो सही लगी है। इसका जो कनेक्शन है वो टूटे हैं, अपन रिपेयर करना पड़ेगा। दैन टूट जाओ वाश किया करेंगे सबको करना पड़ेगा कनेक्शन करिए। ये वाइब जो है नहीं वाइब अपन देखिए।
ਦੋਸਤੋ ਇਹਦਾ ਫੈਨ ਜੋ ਹੈ ਆਨ ਹੋ ਚੁੱਕਾ ਹੈ, ਤਾਂ ਹੁਣ ਆਪਾਂ ਇਹਦੇ ਉੱਪਰ ਇਹਦਾ ਪੱਖਾ ਲਗਾ ਕੇ ਤਾਂ ਇਹਨੂੰ ਬੰਦ ਕਰਾਂਗੇ। ਤਾਂ ਆਪਾਂ ਇਹਨੂੰ ਹੁਣ ਫਿਰ ਤੋਂ ਚਲਾ ਕੇ ਦੇਖਦੇ ਹਾਂ। ਤਾਂ ਇਹ ਬਿਲਕੁਲ ਸਹੀ ਔਨ ਹੋ ਚੁੱਕਿਆ ਹੈ। ਤਾਂ ਆਪਾਂ ਇਹਦਾ ਹੀਟਰ ਵੀ ਚਲਾ ਕੇ ਦੇਖਦੇ ਹਾਂ। ਤਾਂ ਇਹਦਾ ਹੀਟਰ ਵੀ ਚੱਲ ਪਿਆ ਹੈ। ਤਾਂ ਇਹ ਬਿਲਕੁਲ ਠੀਕ ਹੋ ਚੁੱਕਿਆ ਹੈ। ਤਾਂ ਤੁਹਾਨੂੰ ਜੇ ਵੀਡੀਓ ਠੀਕ ਲੱਗੀ ਹੋਵੇ, ਵਧੀਆ ਲੱਗੀ ਹੋਵੇ, ਤਾਂ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਬਹੁਤ ਬਹੁਤ ਧੰਨਵਾਦ। ਥੈਂਕ ਯੂ।